मई में धन पायो हर नाम मई में धन पायो
पाई मैं, धन पायो हरिला, जन्म जन्म का संसार चुका, जन्म जन्म का संसार चुका, रत्न नाम जब पाया, रत्न नाम जब पाया, कृष्णा सकल विनाशी मानते, कृष्णा सकल विनाशी मानते, निज सुख माये समाया, निज सुख माये गावे आने
गावे जनका होते दयाल कृपा ने दे
एक पासे तौना दूजे पासे विश्राम। पर इस सारी चीज का कारण आरंभ दी एक लाइन विच जिहड़ी बड़ी विस्तार मंगदी है। वो लाइन है, माई मैं धन पायो हर नाम, जिन्ने नाम ने मेरे विच परिवर्तन लै आंदा, बदलाव लै आंदा। ते बदलाव की जेड़ा मन दिन रात भटक रहा सी, दौड़ रहा सी, ते किंदे पिछे दौड़ रहा सी, एक ख्याल करियो, किसे दौड़े जाते नाल मित्रता पाउनी होगी, गलबात करनी होगी, सांझ पाउनी होगी, ते नाल दौड़ना ही पाएगा। जे कोई आखे भी किसे दौड़े जाते नाल मैं खलो के सांझ पालवा, नामुमकिन है, संभव है। मनुख माया नाल सांझ पा रहा सी, नाम ते माया विच की अंतर है, ये बड़ा विस्तार मंगता है। माया नाल सांझ पा रहा सी, ते माया जिहड़ी है वो कदी एक थां ते टिकदी नहीं, वो दौड़दी है। ते उनका नतीजा ही निकलिया, मन भी दौड़ रहा सी। गुरु ने बाणी विच आख्या, धावत को धावै बहु भाती, धौंदे दे नाल धौरिया सी। धौण का मतलब दौड़ना, दौड़दे दे नाल दौड़ रहा सी। धावत को धावै बहु भाती, पर अजीब गल है, सिर्फ उनके नाल सांझ बनी रहे इसलिए दौड़ रहे सी। मैं कित्थे जा रहा, कित्थे पहुँच रहा, मेरी मंजिल, आखिर हर दौड़ की कोई मंजिल है ना। मनुख दौड़ता है, तुरदा है, कोई पिड़ा ऐसा है जिथे जाके रुकता है। पर जेड़ा माया नाल सांझ पा के दौड़ रहा सी, माया की कोई मंजिल नहीं। सैस कटे लख कोट दावा, त्रिपुत नावा, माया पाछ पावे, उनका नतीजा निकलिया कि उनकी मंजिल कोई नहीं सी। ये भी उनके नाल दौड़ रहा सी, इनू भी मैं कोई मंजिल का पता नहीं। तो जिंदी कोई मंजिल ना होवे, दौड़ होवे पर मंजिल कोई ना होवे, उनू की आखते ने। उनका जिक्र, उनका एग्जाम्पल गुरु ने इस शब्द की इस लाइन विच दे दिता, कहने लगे, दावत को धावे बो भक्ति, ते मंजिल कोई नहीं। ज्यों तेली बलद भरमायो, जिमें तेली दे अपने कोलू अगे बलद जोड़िया होवे, ते वो भी सोचता सी भी जे बलद नू पता लग गया सवेर तो शाम तक मैं दौड़ रहा चल रहा, मेरी कोई मंजिल नहीं, तो इन्हें चलना नहीं। जे बलद नू पता लग गया कि सवेर तो शाम तक चलता ही रहना है, चलता ही रहना है, जिथों जाना है उत्थे दे उत्थे खड़ा, मंजिल कोई नहीं मिलनी, तो यह चलेगा नहीं। इसलिए वह की करता है, उनके अखां ते खोपे चढ़ा देता है। कदी जाके देखियो, गुरु ने एग्जाम्पल कैसी दी।
ਭਰਮਾ ਦਿੰਦਾ ਹੈ, ਭਾਵ ਭਰਮ ਵਿੱਚ ਪਾ ਦਿੰਦਾ ਹੈ, ਅਤੇ ਭਰਮ ਵਿੱਚ ਪਾਉਣ ਦਾ ਤਰੀਕਾ ਇਹ ਹੈ ਕਿ ਉਹਦੀਆਂ ਅੱਖਾਂ 'ਤੇ ਖੋਪੇ ਚੜਾ ਦਿੰਦਾ ਹੈ ਅਤੇ ਉਹਨੂੰ ਭਰਮ ਪੈ ਜਾਂਦਾ। ਸਾਰਾ ਦਿਨ ਉਹ ਚੱਲਦਾ ਰਹਿੰਦਾ ਵੀ ਮੇਰੀ ਮੰਜ਼ਿਲ ਨੇੜੇ ਆਵੇਗੀ, ਮੇਰੀ ਮੰਜ਼ਿਲ ਨੇੜੇ ਆਵੇਗੀ। ਪਰ ਸ਼ਾਮਾਂ ਨੂੰ ਜਦੋਂ ਖੋਪੇ ਲਹਿੰਦੇ ਨੇ ਉਦੋਂ ਪਤਾ ਲੱਗਦਾ ਮੈਂ ਤਾਂ ਜਿੱਥੋਂ ਚੱਲਿਆ ਸਾਂ ਉੱਥੇ ਹੀ ਖੜ੍ਹਾ। ਗੁਰੂ ਨੇ ਐਗਜ਼ਾਮਪਲ ਦਿੱਤੀ, ਕਹਿਣ ਲੱਗੇ ਧਾਵੇ ਬੋ ਭਾਤੀ ਜਿਉਂ ਤੇਲੀ ਬਲਦ ਭਰਮਾਇਓ, ਜਿਵੇਂ ਤੇਲੀ ਨੇ ਬਲਦ ਨੂੰ ਭਰਮ ਵਿੱਚ ਪਾ ਦਿੱਤਾ। ਹੁਣ ਨਾਮ ਹੈ ਗਿਆਨ, ਜਦੋਂ ਅੱਖਾਂ ਖੁੱਲੀਆਂ ਕਹਿਣ ਲੱਗਾ ਮੈਂ ਤਾਂ ਉੱਥੇ ਹੀ ਖੜ੍ਹਾ ਸੀ, ਚੰਗਾ ਹੁੰਦਾ ਜੇ ਮੈਂ ਸਵੇਰੇ ਹੀ ਇੱਥੇ ਖੜ੍ਹਾ ਹੁੰਦਾ, ਸਾਰਾ ਦਿਨ ਥੱਕਣਾ ਹੀ ਨਾ ਪੈਂਦਾ। ਹੁਣ ਨਹੀਂ ਚੱਲਦਾ। ਬਸ ਇਹੋ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਦੂਜੀ ਲਾਈਨ ਵਿੱਚ ਕਰ ਦਿੱਤੀ, ਕਹਿਣ ਲੱਗੇ ਮਾਈ ਮੈਂ ਧਨ ਪਾਇਓ ਹਰ ਨਾਮ। ਨਤੀਜਾ ਕੀ ਨਿਕਲਿਆ? ਮਨ ਮੇਰੋ ਧਾਮਨ ਤੇ ਛੁਟਿਓ, ਮਨ ਮੇਰੋ ਧਾਮਨ ਤੇ ਛੁਟਿਓ, ਕਰ ਬੈਠੋ ਬਿਸਰਾਮ। ਸਾਡੀ ਆਮ ਬੋਲੀ ਹੈ ਸਮਝਣ ਵਾਲੀ, ਵਿਸਰਾਮ ਕਹਿੰਦੇ ਨੇ ਟਿਕ ਜਾਣਾ, ਰੁਕ ਜਾਣਾ। ਕਹਿਣ ਲੱਗੇ ਹੁਣ ਜਦੋਂ ਪਤਾ ਲੱਗ ਗਿਆ ਨਾ ਨਾਮ ਰੂਪੀ ਗਿਆਨ ਰਾਹੀਂ ਰੋਸ਼ਨੀ ਰਾਹੀਂ ਵੀ ਮੇਰਾ ਸਾਰਾ ਦਿਨ ਦਾ ਧੌਣਾ ਤਾਂ ਕਿਸੇ ਕੰਮ ਨਹੀਂ, ਕੋਈ ਮੰਜ਼ਿਲ ਨਹੀਂ, ਇਹ ਤਾਂ ਤੇਲੀ ਦਾ ਬਲਦ ਬਣ ਕੇ ਤੁਰਿਆ ਰਿਹਾ। ਬਸ ਹੁਣ ਵਿਸਰਾਮ ਹੋ ਗਿਆ, ਰੁਕ ਗਿਆ, ਮੈਂ ਹੁਣ ਤੇਲੀ ਦਾ ਭਰਮਾਇਆ ਹੋਇਆ ਭਰਮ ਦਾ ਨਹੀਂ। ਕਿਉਂ? ਕਿਉਂਕਿ ਮੈਨੂੰ ਨਾਮ ਦਾ ਗਿਆਨ ਮਿਲ ਗਿਆ ਹੈ, ਹੁਣ ਮੈਂ ਨਹੀਂ ਭਰਮਦਾ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੁਟਿਓ, ਮਨ ਮੇਰੋ ਧਾਵਨ ਤੇ ਛੁਟਿਓ, ਕਰ ਬੈਠੋ ਬਿਸਰਾਮ। ਬਸ ਰੁਕ ਗਿਆ, ਟਿਕ ਗਿਆ, ਟਿਕਾਓ ਆ ਗਿਆ। ਉਹਦਾ ਨਤੀਜਾ ਇਹ ਨਿਕਲਿਆ ਕਿ ਮੈਂ ਜਿਹਦੇ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਲਈ ਦਿਨ ਰਾਤ ਭਟਕ ਰਿਹਾ ਸਾਂ, ਦੌੜ ਰਿਹਾ ਸਾਂ, ਧਾ ਰਿਹਾ ਸਾਂ, ਉਹਦਾ ਸੰਬੰਧ ਵੀ ਟੁੱਟ ਗਿਆ। ਮਾਇਆ ਮਮਤਾ ਤਨ ਤੇ ਭਾਗੀ, ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਲੋਭ ਮੋਹ ਇਹ ਪਰਸ ਨਾ ਸਕੇ, ਇਹ ਫੌਜਾਂ ਸਨ ਮਾਇਆ ਦੀਆਂ ਜਿਨ੍ਹਾਂ ਨੇ ਮੈਨੂੰ ਗ੍ਰਸਿਆ ਹੋਇਆ ਸੀ, ਹੁਣ ਮੇਰੇ ਨਾਲ ਛੋਹ ਹੀ ਨਹੀਂ ਸਕਦੇ, ਮੇਰੇ ਨਾਲ ਉਹਨਾਂ ਦਾ ਕੋਈ ਲਗਾਓ ਨਹੀਂ, ਕੋਈ ਰਿਸ਼ਤਾ ਨਹੀਂ ਰਿਹਾ। ਲੋਭ ਮੋਹ ਇਹ ਪਰਸ ਨਾ ਸਕੇ, ਦੇਹੀ ਭਗਤ ਭਗਵਾਨ, ਜਨਮ ਜਨਮ ਕਾ ਸੰਸਾਰ ਚੁੱਕਾ, ਰਤਨ ਨਾਮ ਜਬ ਪਾਇਆ, ਰਤਨ ਨਾਮ ਜਬ ਪਾਇਆ, ਜਨਮ ਜਨਮ ਕਾ ਸੰਸਾਰ ਚੁੱਕਾ, ਰਤਨ ਨਾਮ ਜਬ ਪਾਇਆ, ਤ੍ਰਿਸ਼ਨਾ ਸਕਲ ਬਿਨਾਸੀ ਤਨ ਤੇ।
ਤ੍ਰਿਸ਼ਨਾ ਵੀ ਗਈ, ਲੋਭ ਵੀ ਗਿਆ, ਜਿਹੜੀ ਮੈਨੂੰ ਦਿਨ ਰਾਤ ਦੌੜ ਲੱਗੀ ਹੋਈ ਸੀ, ਜਿਹਦੇ ਨਾਲ ਮੈਨੂੰ ਦੌੜਨਾ ਪੈ ਰਿਹਾ ਸੀ, ਉਹ ਗੱਲ ਸਾਰੀ ਵਿਸ਼ਰਾਮ ਦਾ ਕਾਰਨ ਆ ਹੈ। ਭਟਕਣਾ ਅਤੇ ਵਿਸ਼ਰਾਮ ਦੋ ਲਾਈਨਾਂ ਅਤੇ ਦੋਵਾਂ ਲਫਜ਼ਾਂ ਨੂੰ ਕੇਂਦਰ ਕਰ ਦਿੱਤਾ। ਕ੍ਰਿਸ਼ਨ ਸਕਲ ਬਿਨਾਸੀ ਮਨ ਤੇ ਨਿਜ ਸੁਖ ਮਾਏ ਸਮਾਇਆ। ਹੁਣ ਟਿਕਾਓ, ਵਿਸ਼ਰਾਮ ਵਿੱਚ ਸੁਖ ਹੈ। ਨਿਜ ਸੁਖ ਮਾਏ ਸਮਾਇਆ ਜਾਂ ਕੋ ਹੋਤ ਕਿਰਪਾਲ ਕਿਰਪਾ ਦਿਆਲ ਕਿਰਪਾ ਨੇ। ਸਵਾਲ ਆਇਆ ਵੀ ਇਹੋ ਜਿਹੀ ਅਵਸਥਾ ਕਿਵੇਂ ਮਿਲੇ ਕਿ ਭਟਕਣਾ ਤੋਂ ਬਚ ਕੇ ਮਨੁੱਖ ਵਿਸ਼ਰਾਮ 'ਤੇ ਆ ਜਾਏ, ਟਿਕ ਜਾਏ। ਵਿਸ਼ਰਾਮ ਵਿੱਚ ਰੈਸਟ ਹੁੰਦੀ ਹੈ, ਵਿਸ਼ਰਾਮ ਵਿੱਚ ਸੁੱਖ ਹੁੰਦਾ, ਦੌੜ ਵਿੱਚ ਕਦੀ ਸੁੱਖ ਨਹੀਂ ਹੁੰਦਾ। ਕਹਿਣ ਲੱਗੇ ਕਿਵੇਂ ਮਿਲੇ, ਇਹਦਾ ਜਵਾਬ ਸੀ ਆਖਰੀ ਲਾਈਨ ਵਿੱਚ। ਇਹ ਕਹਿਣ ਲੱਗੇ ਦੌਲਤ ਹੈ, ਇਹਦੇ ਨਾਲ ਬਾਦਸ਼ਾਹ ਬਣੀਦਾ। ਜਾਂ ਕੋ ਹੋਤ ਦਿਆਲ ਕਿਰਪਾ ਨਿਦ ਸੋ ਗੋਬਿੰਦ ਗੁਣ ਗਾਵੇ। ਧਨ ਪਾਇਓ ਹਰ ਨਾਮ ਸੋ ਗੋਬਿੰਦ ਗੁਣ ਗਾਵੇ। ਕਹੋ ਨਾਨਕ ਇਹ ਬਿਧ ਕੀ ਸੰਪੈ। ਇਹ ਵੀ ਇੱਕ ਦੌਲਤ ਹੈ, ਇੱਕ ਦੌਲਤ ਦੇ ਪਿੱਛੇ ਲੱਗ ਕੇ ਦਿਨ ਰਾਤ ਧਾਰੇ ਆ ਸਾਂ। ਇਸ ਲਈ ਨਾਮ ਨੂੰ ਵੀ ਧਨ ਆਖਿਆ ਹੈ, ਮਾਈ ਮੈਂ ਧਨ ਪਾਇਓ। ਇਹ ਨਹੀਂ ਕਿ ਮਹਾਲ ਮਾੜੀਆਂ ਨੂੰ ਪੈਸੇ ਰੁਪਏ ਨੂੰ ਧਨ ਆਖਿਆ, ਨਾਮ ਨੂੰ ਵੀ ਧਨ ਆਖਿਆ। ਕਹਿਣ ਲੱਗੇ ਨਤੀਜਾ ਇਹ ਨਿਕਲਿਆ, ਇਸ ਕਿਸਮ ਦੀ ਧਨ ਦੀ ਸੰਪਦਾ ਕਿਸੇ ਗੁਰਮੁਖ ਨੂੰ ਗੁਰੂ ਦੇ ਰਾਹੀਂ ਮਿਲਦੀ ਹੈ। ਫੈਸਲਾ ਦੇ ਦਿੱਤਾ, ਕਹਿਣ ਲੱਗੇ ਕਹੁ ਨਾਨਕ ਇਹ ਬਿਧ ਕੀ ਸੰਪੈ। ਕਹੁ ਗੁਰਮੁਖ ਪਾਵੈ ਮਾਈ ਮੈਂ ਧਨ ਪਾਇਓ ਹਰ ਨਾਮ। ਧਨ ਪਾਇਓ ਹਰ ਨਾਮ ਸਤਿਗੁਰ ਸਤਿਗੁਰ ਸਿੱਖ ਕੋ ਨਾਮ ਧਨ ਦੇ। ਸਤਿਗੁਰ ਸਿੱਖ ਕਾ ਨਾਮ ਧਨ ਦੇ। ਗੁਰ ਕਾ ਸਿੱਖ ਵੱਡੂ ਭਾਗੀ ਹੈ। ਗੁਰੂ ਸਿੱਖ ਨੂੰ ਸਮਝਾਉਂਦਾ ਹੈ, ਭੜਿਆ ਉਸ ਦੌੜ ਪਿੱਛੇ, ਉਸ ਧਨ ਪਿੱਛੇ ਤੇ ਦਿਨ ਰਾਤ ਦੌੜ ਰਿਹਾ, ਤੇ ਇਸ ਧਨ ਨਾਲ ਤੈਨੂੰ ਵਿਸ਼ਰਾਮ ਮਿਲਣਾ, ਕਿਉਂਕਿ ਵਿਸ਼ਰਾਮ ਹਮੇਸ਼ਾ ਉਦੋਂ ਹੀ ਮਿਲਦਾ ਜਦੋਂ ਅਰਾਜ ਹੋ ਜਾਏ। ਕਹਿੰਦਾ ਮੈਨੂੰ ਹੁਣ ਦੌੜ ਕੋਈ ਨਹੀਂ, ਮੈਨੂੰ ਸਭ ਕੁਛ ਮਿਲ ਗਿਆ ਹੈ। ਗੁਰੂ ਕਹਿੰਦੇ ਨੇ ਅਗਨ ਨਦਾ ਹੈ। ਸਮਝਾ ਦਿੱਤਾ, ਅਗਨ ਨਦਾ ਹੈ ਪਵਨ ਨਹੀਂ ਮਗਨ। ਉਹ ਧਨ ਜਿਹੜਾ ਉਹ ਮਿਲ ਵੀ ਜਾਏ ਨਾ, ਮਿਲਣ ਤੋਂ ਬਾਅਦ ਵੀ ਚੈਨ ਨਹੀਂ, ਵਿਸ਼ਰਾਮ ਨਹੀਂ। ਮੈਂ ਇੱਕ ਵਾਰ ਕੀਤੀ ਸੀ ਨਾ, ਕਦੀ ਵੇਖਿਆ ਜੇ ਧਨੀ ਨੂੰ ਰਾਤ ਨੂੰ ਚੈਨ ਦੀ ਨੀਂਦ ਆਉਂਦੀ ਹੋਵੇ ਜਿੰਨੀ ਗਰੀਬ ਨੂੰ ਆਉਂਦੀ ਹੈ, ਥੱਕ ਕੇ ਆ ਕੇ ਝੌਂਪੜੀ ਵਿੱਚ ਸੌਂਦਾ ਹੈ। ਬੇਫਿਕਰ ਹੋ, ਹੈ ਕਿ ਜਿਹੜਾ ਚੋਰ ਨੇ ਲੁੱਟ ਲੈਣਾ, ਪਰ ਜਿਹੜਾ ਧਨੀ ਹੈ ਉਹਨੇ ਹਾਲਾਂਕਿ ਤਜੋਰੀਆਂ ਵਿੱਚ ਰੱਖਿਆ ਹੈ ਧਨ,
ਬੜੇ ਮਜ਼ਬੂਤ ਤਾਲੇ ਮਾਰੇ ਨੇ, ਫਿਰ ਵੀ ਰਾਤ ਨੂੰ ਚੈਨ ਦੀ ਨੀਂਦ ਨਹੀਂ ਸੌਂਦਾ, ਕਿਤੇ ਚੋਰ ਡਾਕੂਗਾ ਆ ਜਾਣਾ। ਵਿਸ਼ਰਾਮ ਨਹੀਂ, ਵਿਸ਼ਰਾਮ ਦਾ ਮਤਲਬ ਹੈ ਚੈਨ ਨਾਲ ਸੌਣਾ। ਅਤੇ ਗੁਰੂ ਨੇ ਇਹੋ ਗੱਲ ਆਖੀ, ਕਹਿਣ ਲੱਗੇ ਮੈਂ ਤੈਨੂੰ ਭਲਿਆ ਉਹ ਧਨ ਦੇਣਾ ਚਾਹੁੰਦਾ। ਸਤਿਗੁਰੂ ਸਿੱਖ ਕਹੋ ਨਾਮ ਧਨ ਦੇ, ਅਤੇ ਧਨ ਦੇਣ ਲੱਗਿਆ ਨਾਲ ਸਮਝਾਉਂਦਾ ਹੈ, ਕਹਿੰਦਾ ਮੈਂ ਤੈਨੂੰ ਉਸ ਧਨ ਵਾਲੇ ਪਾਸੇ ਧਨੀ ਬਣਾਉਣਾ ਚਾਹੁੰਦਾ ਜਿੰਦਾ ਇਹ ਫਿਕਰ ਨਹੀਂ ਚੋਰ ਲੈ ਜਾਏਗਾ, ਅੱਗ ਨਾਲ ਸੜ ਜਾਏਗਾ, ਪਵਨ ਨਾਲ ਉੱਡ ਜਾਏਗਾ। ਗੁਰੂ ਕਹਿੰਦੇ ਨੇ ਅੱਗ ਨਾ ਦਹੇ ਪਵਨ ਨਹੀਂ ਮੰਗਣੇ, ਅਗਨ ਨ ਦਹੇ ਪਵਨ ਨਹੀਂ ਮੰਗਣੇ, ਤਸਕਰ ਨੇੜ ਨਾ ਆਵੇ। ਚੋਰ ਤਾਂ ਉਹਦੇ ਨੇੜੇ ਵੀ ਨਹੀਂ ਆ ਸਕਦੇ, ਤਸਕਰ ਨੇੜ ਨਾ ਆਵੇ, ਰਾਮ ਨਾਮ ਧਨ ਕਰ ਸੰਚੋਨੀ। ਕਰ ਇਕੱਠਾ, ਸੰਚੋਨੀ ਦਾ ਮਤਲਬ ਹੈ ਸੰਚਨਾ, ਇਕੱਠਾ ਕਰਨਾ। ਜਿੰਨਾ ਮਰਜ਼ੀ ਧਨ ਇਕੱਠਾ ਕਰ ਲੈ, ਜਿੰਨਾ ਮਰਜ਼ੀ ਅਮੀਰ ਹੋ ਜਾ, ਤੈਨੂੰ ਚੋਰਾਂ ਦਾ ਡਰ ਕੋਈ ਨਹੀਂ। ਰਾਮ ਨਾਮ ਧਨ ਕਰ ਸੰਚੋਨੀ, ਸੋ ਧਨ ਕਤੇ ਨ ਜਾਵੇ, ਸੋ ਧਨ ਕਤੇ ਨ ਜਾਵੇ, ਜਿਸ ਨਾਮ ਹਿਰਦੇ ਸੋਈ ਵੱਡ ਰਾਜਾ, ਜਿਸ ਨਾਮ ਹਿਰਦੇ ਤਿਸ ਪੂਰੇ ਕਾਜਾ, ਜਿਸ ਨਾਮ ਹਿਰਦੇ ਤਿਸ ਕੋਟ ਧਨ ਪਾ, ਤਿਸ ਕੋਟ ਧਨ ਪਾ। ਮਤ ਤੂੰ ਸਮਝੇ ਕਿ ਅਮੀਰ ਖੌਰੇ ਕੋਈ ਮਹੱਲਾਂ ਦਾ ਮਾਲਕ ਹੀ ਹੁੰਦਾ ਹੈ, ਦੌਲਤ ਦੇ ਅੰਬਾਰ ਵਾਲਾ, ਵੱਡੇ ਬੈਂਕ ਬੈਲੈਂਸ ਵਾਲਾ, ਕੀਮਤੀ ਪੋਸ਼ਾਕਾਂ ਪਹਿਨਣ ਵਾਲਾ, ਕੀਮਤੀ ਕਾਰ 'ਤੇ ਸਫ਼ਰ ਕਰਨ ਵਾਲਾ ਖੌਰੇ ਇਹੋ ਹੀ ਪ੍ਰਤੀਕ ਹੋਵੇ ਤੇਰੇ ਬਣਨ 'ਚ ਕਿ ਇਹ ਅਮੀਰ ਹੈ। ਅਸੀਂ ਤਾਂ ਇਸੇ ਗੱਲ ਤੋਂ ਅੰਦਾਜ਼ਾ ਲਗਾਉਂਦੇ ਹਾਂ ਕਿ ਇਹ ਅਮੀਰ ਹੈ, ਪਰ ਕਿੱਡੀ ਅਜੀਬ ਗੱਲ ਹੈ, ਗੁਰੂ ਐਸੇ ਅਮੀਰ ਦੀ ਗੱਲ ਕਰਦੇ ਨੇ ਜਿਹਦਾ ਜ਼ਿਕਰ ਕਰਦੇ ਹਾਂ ਬੜੀ ਖੂਬਸੂਰਤ ਤਸਵੀਰ ਖਿੱਚਦੇ ਨੇ। ਗੁਰੂ ਕਹਿੰਦੇ ਨੇ ਮੇਰੇ ਕੋਲੋਂ ਕੋਈ ਪੁੱਛੇ ਵੀ ਅਮੀਰ ਜਿਹਦੇ ਕੋਲ ਬਹੁਤਾ ਵੱਡਾ ਬੈਂਕ ਬੈਲੈਂਸ, ਜਿਹਦੇ ਕੋਲ ਬਹੁਤ ਵੱਡਾ ਮਹੱਲ ਹੈ, ਨਹੀਂ। ਕਹਿਣ ਲੱਗੇ ਬਸਤਾ ਟੁੱਟੀ ਝੌਂਪੜੀ, ਗੁਰਬਾਣੀ ਵਿੱਚ ਫੈਸਲੇ ਨੇ, ਕਹਿੰਦੇ ਟੁੱਟੀ ਹੋਈ ਝੌਂਪੜੀ ਵਿੱਚ, ਕੁੱਲੀ ਵਿੱਚ, ਕੱਖਾਂ ਦੀ ਕੁੱਲੀ ਵਿੱਚ ਜਿੰਦਾ ਖਿੜਕ ਵੀ ਨਾ ਹੋਵੇ ਉਹਦੇ ਵਿੱਚ ਰਹਿੰਦਾ ਹੋਵੇ। ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਕੱਪੜੇ ਵੀ ਫਟੇ ਹੋਣ। ਹੁਣ ਤੁਸੀਂ ਅੰਦਾਜ਼ਾ ਲਾਓ ਗੁਰੂ ਦੀ ਨਿਗਾਹ ਵਿੱਚ ਅਮੀਰ ਕਿਹੜਾ ਹੈ। ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ, ਨਾ ਕੋਈ ਉੱਚੀ ਜਾਤ ਵਾਲਾ ਜਿਹੜਾ ਭਗਵਾਨ ਜਾਤ ਦਾ ਕਰ ਸਕੇ ਉਹ ਹੋਵੇ। ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਹੈ, ਉਹਨਾਂ ਨੇ ਬੜੀ ਖੂਬਸੂਰਤ ਗੱਲ ਆਖੀ ਜਾਤ 'ਤੇ। ਕਹਿਣ ਲੱਗੇ ਦੁਨੀਆਂ ਦੇ ਲੋਕੋ ਮੇਰੀ ਜਾਤ ਕੁਟੁੰਬਾ ਡਲਾ ਡੋਰ ਢੋਵੰਤਾ ਨਿਤ ਬਨਾਰਸ ਆਸ ਪਾਸਾ,
ਕਹਿਣ ਲੱਗੇ ਮੇਰੀ ਜਾਤ ਦੇ ਲੋਕ ਬਨਾਰਸ ਦੇ ਆਸ ਪਾਸ ਮਰੇ ਹੋਏ ਢੋਰ ਜਾਨਵਰ ਪਸ਼ੂਆਂ ਦਾ ਪਿੰਜਰ ਢੋ ਰਹੇ ਨੇ ਮੇਰੀ ਜਾਤ ਦੇ ਲੋਕ ਪਰ ਕਿਉਂ ਇੱਕ ਹੋਰ ਸ਼ਬਦ ਵਿੱਚ ਅੱਗੇ ਜਾ ਕੇ ਆਪਣੀ ਰਸਨਾ ਤੋਂ ਕਹਿਣ ਲੱਗੇ ਕਹਿਣ ਲੱਗੇ ਇਸ ਲਈ ਢੋ ਰਹੇ ਨੇ ਕਿਉਂਕਿ ਉਹ ਜੁੱਤੀਆਂ ਗੰਢ ਰਹੇ ਨੇ ਮਨ ਨਹੀਂ ਗੰਢ ਰਹੇ ਤੇ ਲੋਕ ਵੀ ਉਹਨਾਂ ਕੋਲ ਜੁੱਤੀਆਂ ਗੰਢਾਉਣ ਹੀ ਆਉਂਦੇ ਨੇ ਸੰਸਾਰ ਦੇ ਲੋਕ ਵੀ ਉਹਨਾਂ ਕੋਲ ਜੁੱਤੀਆਂ ਗੰਢਾਉਣ ਉਹ ਇਹ ਨਹੀਂ ਸੋਚਦੇ ਵੀ ਗੰਢਣ ਲਫ਼ਜ਼ ਤਾਂ ਜੋੜਨ ਦਾ ਹੈ ਤੇ ਭਲਿਆ ਟੁੱਟੀ ਹੋਈ ਜੁੱਤੀ ਤੇ ਗੰਢਣ ਦਾ ਤੈਨੂੰ ਫਿਕਰ ਪੈ ਗਿਆ ਪਰ ਟੁੱਟੀ ਹੋਈ ਆਤਮਾ ਜਿਹੜੀ ਰੱਬ ਨਾਲੋਂ ਟੁੱਟੀ ਉਹਨੂੰ ਗੰਢਣ ਦਾ ਤੈਨੂੰ ਫਿਕਰ ਨਹੀਂ ਹੋਇਆ ਕਿਸੇ ਐਸੇ ਚਵਾਰ ਕੋਲ ਜਾ ਕਿਸੇ ਐਸੇ ਜੁੱਤੀਆਂ ਗੰਢਣ ਵਾਲੇ ਕੋਲ ਜਾ ਜਿਹਨੂੰ ਆਰ ਤੋਪੇ ਦੀ ਲੋੜ ਨਾ ਪਵੇ ਆਰ ਨਹੀਂ ਜੈ ਤੋਪੋ ਨਹੀਂ ਰਾਮ ਬੀਠਾ ਰੋਪੋ ਲੋਕ ਗੰਠ ਗੰਠ ਖਰਾਬ ਉੱਚਾ ਲੋਕ ਜੁੱਤੀਆਂ ਗੰਢਦੇ ਗੰਢਦੇ ਜੀਵਨ ਬਿਤਾ ਗਏ ਹਾਂ ਬਿਨ ਗੰਠੇ ਜਾਏ ਪਹੁੰਚ ਮੈਨੂੰ ਜੁੱਤੀਆਂ ਗੰਢਣ ਦੀ ਲੋੜ ਨਹੀਂ ਪਈ ਕਿਉਂਕਿ ਮੈਂ ਵੀ ਗੰਢਣ ਦੇ ਕੰਮ ਵਿੱਚ ਲੱਗਾ ਹੋਇਆ ਸਾਂ ਆਖਰ ਉਸ ਜਾਤ ਨਾਲ ਸੰਬੰਧਿਤ ਸੀ ਪਰ ਮੈਂ ਦੇਖਿਆ ਜੁੱਤੀ ਟੁੱਟ ਜਾਏ ਉਹਨੂੰ ਗੰਢਣ ਦਾ ਫਿਕਰ ਹੈ ਕਿ ਜਿਹੜਾ ਮੇਰਾ ਮੇਰੀ ਆਤਮਾ ਜਿਸ ਮਾਲਕ ਨਾਲੋਂ ਟੁੱਟ ਚੁੱਕੀ ਹੈ ਜਿਸ ਮਾਲਕ ਨਾਲੋਂ ਟੁੱਟ ਚੁੱਕੀ ਹੈ ਉਹਦਾ ਫਿਕਰ ਨਾ ਹੋਵੇ ਹੁਣ ਇਹ ਤਾਂ ਸਾਨੂੰ ਸਾਰਿਆਂ ਨੂੰ ਸਮਝਾਉਣ ਦੀ ਗੱਲ ਹੈ ਨਾ ਸਾਨੂੰ ਸਾਰਿਆਂ ਨੂੰ ਪਤਾ ਹੈ ਬਾਬਾ ਰਵਿਦਾਸ ਆਪਣੀ ਰਸਨਾ ਤੋਂ ਆਖਦੇ ਚਮਰਟਾ ਗਾਂਠ ਨਾ ਜਾਣੀ ਲੋਕ ਗਿਠਾਵੇਂ ਪਾਣੀ ਚਮਾਰ ਗੁਜੁੱਤੀਆਂ ਗੰਢਣ ਵਾਲਾ ਗੰਢਣ ਨਹੀਂ ਜਾਣਦਾ ਲੋਕ ਵੀ ਉਹਦੇ ਕੋਲੋਂ ਕੇਵਲ ਜੁੱਤੀਆਂ ਪਣੇ ਹੀ ਗੰਢਾਉਣ ਆਏ ਨੇ ਉਹ ਵੀ ਪਣੇ ਹੀ ਗੰਢਦਾ ਰਿਹਾ ਸਾਰੀ ਜ਼ਿੰਦਗੀ ਚਮਰਟਾ ਗਾਂਠ ਨਾ ਜਾਣੀ ਉਹ ਇਹ ਨਹੀਂ ਸਮਝ ਸਕਿਆ ਕਿ ਆਤਮਾ ਨੂੰ ਪਰਮਾਤਮਾ ਨਾਲ ਟੁੱਟੀ ਹੋਈ ਆਤਮਾ ਨੂੰ ਪਰਮਾਤਮਾ ਨਾਲ ਕਿਵੇਂ ਗੰਢਣਾ ਹੈ ਕਿਵੇਂ ਜੋੜਨਾ ਹੈ ਪਰ ਕਹਿਣ ਲੱਗੇ ਹਾਂ ਬਿਨ ਗਾਂਠੇ ਜਾਏ ਪਹੁੰਚਾ ਮੈਨੂੰ ਜੁੱਤੀਆਂ ਗੰਢਣ ਦੀ ਲੋੜ ਨਹੀਂ ਪਈ ਬਸ ਇੱਥੇ ਜਾਤ ਦਾ ਗਰਭ ਖਤਮ ਹੋ ਗਿਆ ਗੁਰੂ ਨੇ ਬਾਣੀ ਵਿੱਚ ਕਿਉਂ ਆਖ ਦਿੱਤਾ ਨਾਮਾ ਛੀਂਬਾ ਕਬੀਰ ਜੁਲਾਹਾ ਪੂਰੇ ਗੁਰ ਤੇ ਪਾਈ ਪੂਰੇ ਗੁਰ ਤੇ ਗਤ ਪਾਈ ਬ੍ਰਹਮ ਕੇ ਬੇਤੇ ਸ਼ਬਦ ਪਛਾਣੇ ਮੈਂ ਜਾਤ ਗਵਾਈ ਕਿਉਂਕਿ ਹਾਂ ਜਿਹੜੀ ਹੈ ਉਹ ਨਾਮ ਨਾਲ ਜੁੜਨ ਨਹੀਂ ਦੇ ਨਾਮ ਸਾਧਨ ਸੀ ਅਤੇ ਹਾਂ ਵਿਘਨ ਸੀ ਜਿੱਥੇ ਮਾਈ ਮੈਂ ਧਨ ਪਾਇਓ ਹਰ ਨਾਮ ਹੈ ਨਾ ਉੱਥੇ ਇੱਕ ਖਿਆਲ ਕਰਿਓ ਨਾਮ ਤੋਂ ਵਿਹੂਣਾ ਮਨੁੱਖ ਕਦੋਂ ਹੁੰਦਾ ਜਦੋਂ ਹਾਂ ਵਿੱਚ ਆਉਂਦਾ ਅਤੇ ਨਾਮ ਕਿਹਨੂੰ ਕਹਿੰਦੇ ਨੇ ਹੁਕਮ ਨੂੰ ਇੱਕੋ ਨਾਮ ਹੁਕਮ ਹੈ ਗੁਰੂ ਨੂੰ ਕਹਿ ਕਿਉਂ ਕਹਿ ਦਿੱਤਾ ਕਹਿਣ ਲੱਗੇ ਇੱਕੋ ਹੀ ਫੈਸਲਾ ਕਿ ਸੁਚਿਆਰਾਂ ਹੋਈ ਹੈ ਕਿ ਕੂੜੇ ਟੁੱਟੇ ਪਾਰ ਦੱਸੋ ਜੀ ਸੁਚਿਆਰ ਕਿਵੇਂ ਹੋ ਸਕੀਦਾ ਮੇਰੇ ਅਤੇ ਮੇਰੇ ਰੱਬ ਦੇ ਦਰਮਿਆਨ ਵਿੱਚ ਜਿਹੜੀ ਪਾਲ ਦੀਵਾਰ ਖੜ੍ਹੀ ਹੋਈ ਹੈ ਕਿਵੇਂ ਟੁੱਟੇ ਬਸ ਦੋ ਹਲਕੀ ਸਵਾਲ ਸੀ ਕਿ ਸੁਚਿਆਰਾਂ ਹੋਈ ਹੈ ਕਿ ਕੂੜੇ ਟੁੱਟੇ ਪਾਰ ਅਤੇ ਜਵਾਬ ਵੀ ਦੋ ਹਰਫੀ ਸੀ ਅਗਲੀ ਲਾਈਨ ਵਿੱਚ ਨਾਲ ਹੀ ਕਹਿਣ ਲੱਗੇ ਤੂੰ ਆਖਿਆ ਕਿਵ ਸੁਚਿਆਰਾਂ ਹੋਈ ਹੈ ਕਿਵ ਕੂੜੇ ਟੁੱਟੇ ਪਾਲ ਅਤੇ ਜਵਾਬ ਹੈ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਉਹਨੇ ਨਾਲ ਹੀ ਲਿਖ ਦਿੱਤਾ ਅਤੇ ਹੁਕਮ ਜਿਹੜਾ ਹੈ ਜੇ ਉਹ ਨਾਮ ਹੈ ਤਾਂ ਉਹ ਹੋਂ ਵਿੱਚ ਹੋ ਨਹੀਂ ਸਕਦਾ
ਤੇ ਹੌਂ ਜਿਹੜੀ ਹੈ ਸਭ ਤੋਂ ਪਹਿਲੀ ਧਨ ਦੀ, ਫਿਰ ਉਸ ਤੋਂ ਬਾਅਦ ਜ਼ਾਤ ਪਾਤ ਦੀ ਵੀ ਹੌਂ ਹੈ। ਮੈਂ ਬ੍ਰਾਹਮਣ ਹਾਂ, ਇਹ ਸ਼ੂਦਰ ਹੈ। ਤੇ ਗੁਰੂ ਨੇ ਆਖ ਦਿੱਤਾ, ਕਹਿਣ ਲੱਗੇ ਨਾਲ ਵਿਰੋਧ ਹੈ, ਨਾਲ ਵਿਰੋਧ ਹੈ, ਦੋਏ ਨਾ ਵਸੈ ਇਕਠਾ, ਹਉਮੈ ਵਿੱਚ ਸੇਵਾ ਨਾ ਹੋਵੇ। ਕਿਉਂਕਿ ਸੇਵਾ ਤਾਂ ਹੁਕਮ ਤੋਂ ਪੈਦਾ ਹੁੰਦੀ ਹੈ। ਮੈਂ ਇੱਕ ਵਾਰ ਕੀਤੀ ਸੀ, ਸੇਵਾ ਆਪਣੀ ਮਰਜ਼ੀ ਦੀ ਨਹੀਂ, ਜਿਹਦੀ ਸੇਵਾ ਕਰ ਰਿਹਾ ਉਹਦੇ ਕੋਲੋਂ ਪੁੱਛ ਤੈਨੂੰ ਕੀ ਸੇਵਾ ਚਾਹੀਦੀ ਹੈ। ਇਸ ਲਈ ਗੁਰੂ ਨੇ ਬਾਣੀ ਵਿੱਚ ਲਫਜ਼ ਕਹਿ ਦਿੱਤੇ, ਵਿੱਚ ਦੁਨੀਆ ਸੇਵ ਕਮਾਈ ਹੈ, ਦੁਨੀਆ ਛੱਡ ਕੇ ਸੇਵਾ ਨਹੀਂ ਕੀਤੀ, ਕਿਹਦੀ ਕਰੇਗਾ ਜਦ ਦੂਜਾ ਹੈ ਹੀ ਕੋਈ ਨਹੀਂ। ਜਿਹਦੀ ਸੇਵਾ ਕਰਨੀ ਉਹਦੇ ਕੋਲ ਪੁੱਛ ਤੈਨੂੰ ਕਿਹੜੀ ਚੀਜ਼ ਦੀ ਲੋੜ ਹੈ। ਸਰਦੀਆਂ ਦੇ ਦਿਨ ਹੁਣ, ਤੂੰ ਆਖੇ ਮੈਂ ਕਿਸੇ ਨੂੰ ਪੱਖਾ ਚੱਲਾਂਗਾ, ਪੱਖਾ ਫੇਰੀ ਪਾਣੀ ਡੋਵਾਂ, ਪੁੱਛ ਤੈਨੂੰ ਕਿਹੜੀ ਸੇਵਾ ਦੀ ਲੋੜ ਹੈ। ਅਤੇ ਉਹ ਪੁੱਛਣ 'ਤੇ ਜੋ ਹੁਕਮ ਕਰੇ ਉਹ ਸੇਵਾ, ਸੇਵਾ ਦਾ ਸੰਬੰਧ ਹੀ ਹੁਕਮ ਨਾਲ ਹੈ। ਜੇ ਤੂੰ ਹੁਕਮ ਨਹੀਂ ਮੰਨ ਸਕਦਾ, ਸੇਵਾ ਨਹੀਂ ਕਰ ਸਕਦਾ। ਅਤੇ ਇੱਕ ਖਿਆਲ ਕਰੀ, ਹਉਮੈ ਵਾਲਾ ਹੁਕਮ ਕਦੀ ਨਹੀਂ ਮੰਨਦਾ। ਅਤੇ ਹੈਰਾਨ ਆ, ਜਦੋਂ ਹਿਸਟਰੀ ਵੀ ਪੜ੍ਹਨਾ, ਗੁਰੂ ਅਮਰਦਾਸ ਸਾਹਿਬ ਗੁਰੂ ਅੰਗਦ ਸਾਹਿਬ ਦੇ ਦਰਬਾਰ ਵਿੱਚ ਐਨੀ ਜ਼ਹੀਫਲ ਬੁਢੇਪੇ ਦੀ ਅਵਸਥਾ ਵਿੱਚ ਪਾਣੀ ਦੀ ਸੇਵਾ, ਪਾਣੀ ਭਰ ਰਹਿਣਾ। ਪਰ ਇੱਕ ਖਿਆਲ ਕਹੀਓ, ਲੋਕ ਆਪਣੇ ਤਵੱਜਾ ਆਪਣੀ ਨੁਕਤੇ ਨਿਗਾਹ ਨਾਲ ਸੋਚਦੇ ਨੇ, ਉਹ ਕਹਿੰਦੇ ਨੇ ਦੇਖੋ ਕਿੰਨਾ ਘੜਿਆ, ਕੁੜਮਾਂ ਦੇ ਘਰ ਪਾਣੀ ਵੀ ਭਰ ਰਹਿਣਾ। ਕਿਉਂਕਿ ਰਿਸ਼ਤੇ ਮੁਤਾਬਕ ਪੁੱਤਰ ਵਾਲੇ ਸਨ, ਪੁੱਤਰ ਵਾਲੇ ਸਨ। ਗੁਰੂ ਅੰਗਦ ਸਾਹਿਬ ਦੀ ਬੱਚੀ ਵੀ ਆਈ ਹੋਈ ਸੀ, ਬੀਬੀ ਅਮਰੋ, ਪੁੱਤਰ ਵਾਲੇ ਸਨ। ਅਤੇ ਅੱਜ ਕੱਲ੍ਹ ਤਾਂ ਅਭਿਮਾਨ ਹਉਮੈ ਇਸ ਗੱਲ ਦੀ ਵੀ ਬਣ ਜਾਂਦੀ, ਅਸੀਂ ਪੁੱਤਰ ਵਾਲੇ ਹਾਂ। ਅਤੇ ਗੁਰੂ ਅਮਰਦਾਸ ਸਾਹਿਬ ਗੁਰੂ ਅੰਗਦ ਸਾਹਿਬ ਦੇ ਦਰਬਾਰ ਵਿੱਚ ਪਾਣੀ ਭਰ ਰਹੇ ਨੇ ਕਾਫੀ 'ਚ। ਲੋਕਾਂ ਨੇ ਤਾਂ ਗੱਲਾਂ ਕਰਨੀਆਂ, ਜਿਹੜੇ ਸੰਸਾਰ ਦੇ ਲੋਕ ਨੇ, ਲੋਕ ਕੇ ਜਾਣੇ ਬਪੜਾ ਜਿਨ ਮਨ ਨਾ ਹੀ ਗਿਆਨ, ਉਹਨਾਂ ਨੂੰ ਕੀ ਪਤਾ ਸੇਵਾ ਕੀ ਚੀਜ਼ ਹੈ, ਭਗਤੀ ਕੀ ਚੀਜ਼ ਹੈ। ਬਲਕਿ ਕੋਸ਼ਿਸ਼ ਕਰਾਂਗੇ ਸਵੇਰ ਦੇ ਸਮਾਗਮ ਵਿੱਚ, ਭਾਵੇਂ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪੁਰਬ ਮਨਾਉਣਾ ਹੈ ਕੱਲ੍ਹ ਸਵੇਰੇ, ਗੁਰਗੱਦੀ ਦਿਹਾੜਾ ਹੈ, ਪਰ ਉਹਦੇ ਨਾਲ ਸੰਬੰਧਿਤ ਕਰਕੇ ਮੈਂ ਇਸ ਵਿਸ਼ੇ ਨੂੰ ਵੀ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਕਿ ਗੁਰੂ ਅਮਰਦਾਸ ਸਾਹਿਬ ਨੂੰ ਆਪਣੀ ਰਸਨਾ ਤੋਂ ਜਦੋਂ ਸੇਵਾ ਵਿੱਚ ਨੇ, ਪਾਣੀ ਭਰ ਰਹੇ ਨੇ ਬੁਢੇਪਾ ਹੈ, ਉਦੋਂ ਲੋਕ ਮਿਹਣੇ ਮਾਰਦੇ ਨੇ, ਤਾਣੇ ਮਾਰਦੇ ਨੇ, ਕੁੜਮਾਂ ਦੇ ਘਰ ਪਾਣੀ ਵੀ ਭਰਦਾ ਹੈ। ਪਰ ਗੁਰੂ ਬਾਣੀ ਵਿੱਚ ਕਹਿੰਦੇ ਨੇ ਕੋਈ ਭਲਾ ਕਹੇ, ਕੋਈ ਭਲਾ ਕਹੇ, ਭਾਵੇਂ ਬੁਰਾ ਕਹੇ, ਹਮ ਤਨ ਦੀਓ ਹੈ ਢਾਲ, ਲੋਕ ਕੇ ਜਾਣੇ ਬੱਪੜਾ ਜਿਨ ਮਨ ਨਹੀਂ ਗਿਆਨ। ਉਹਨਾਂ ਕੀ ਪਤਾ ਮੇਰਾ ਅਤੇ ਗੁਰੂ ਦਾ ਰਿਸ਼ਤਾ ਕੀ ਹੈ। ਜਦੋਂ ਗੁਰੂ ਨਾਲ ਰਿਸ਼ਤਾ ਪੈ ਜਾਏ ਨਾ, ਉਦੋਂ ਆਪਣੀ ਹੋਂ ਛੱਡਣੀ ਪੈਂਦੀ, ਸਿਰਫ ਹੁਕਮ ਹੀ ਨਾਮ ਬਣਦਾ ਹੈ। ਜਿਹਨੂੰ ਹੁਕਮ ਮੰਨਣਾ ਨਹੀਂ ਆਇਆ, ਕੱਲ੍ਹ ਦਾ ਆਪਾਂ ਵਿਚਾਰਾਂਗੇ ਇਸ ਗੱਲ ਨੂੰ ਕਿ ਗੁਰੂ ਅੰਗਦ ਸਾਹਿਬ ਨੇ
ਬਾਬਾ ਲਹਿਣਾ ਨੇ ਕਿਤੇ ਜੰਗਲਾਂ ਵਿੱਚ ਬੈਠ ਕੇ ਤਪ ਕੀਤਾ, ਉਹਨਾਂ ਕਿਤੇ ਮਾਲਾ ਫੇਰੀ, ਸਿਰਫ ਹੁਕਮ ਮੰਨਿਆ। ਇੱਕ ਖਿਆਲ ਕਰਿਓ, ਕਿਉਂਕਿ ਹੁਕਮ ਨਾਮ ਹੈ, ਹੁਕਮ ਭਗਤੀ ਹੈ, ਇਸ ਲਈ ਆਪਣੀ ਰਸਾਂ ਤੋਂ ਗੁਰੂ ਆਖ ਰਹੇ ਨੇ ਹੁਕਮ ਮੰਨ ਹੋਵੇ ਪਰਵਾਨ, ਹੁਕਮ ਮੰਨ ਹੋਵੇ ਪਰਵਾਨ, ਤਾਂ ਖਸਮੈ ਕਾ ਮਹਿਲ ਪਾਇਸੀ, ਤਾਂ ਖਸਮੈ ਕਾ ਮਹਿਲ ਪਾਇਸੀ। ਤੇ ਹੁਕਮ ਹੈ ਨਾਮ, ਜਿਹਨੂੰ ਮਿਲ ਜਾਏ ਉਹਦੀ ਉਹਦੇ 'ਤੇ ਰਹਿਮਤ ਦੀ ਨਿਸ਼ਾਨੀ ਹੈ। ਇਹੋ ਹੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਆਖ ਰਹੇ ਨੇ, ਕਹਿੰਦੇ ਨੇ ਕਹੋ ਨਾਨਕ ਇਹ ਵਿਦ ਕੀ ਸੰਪੈ, ਕਹੋ ਨਾਨਕ ਇਹ ਵਿਦ ਕੀ ਸੰਪੈ, ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਦਿਆਨ ਭਰਮ ਨਾ, ਮਿੱਤਰ ਨਾ ਇੱਠ ਧਨ ਰੂਪਹੀਨ, ਕੋਈ ਹੁੰਦਾ ਮਿੱਤਰ ਵੀ ਨਾ ਬਣਦਾ ਹੋਵੇ, ਧਨ ਤੋਂ ਰੂਪ ਤੋਂ ਹਰ ਪੱਖੋਂ ਹੀਨਾ ਹੋਵੇ, ਖਤਮ ਹੋ ਜਾਏ ਉਹਦੇ ਕੋਲ ਕੁਝ ਨਾ ਹੋਵੇ, ਮਿੱਤਰ ਨਾ ਇੱਠ ਧਨ ਰੂਪਹੀਨ, ਕਿਛ ਸਾਕ ਨਾ ਸੁਣਨਾ। ਪਰ ਗੁਰੂ ਕਹਿੰਦਾ ਮੇਰੇ ਕੋਲੋਂ ਕੋਈ ਪੁੱਛੇ ਉਹ ਰਾਜਾ ਸਗਲੀ ਸ੍ਰਿਸ਼ਟੀ ਦਾ, ਸਾਰੀ ਸ੍ਰਿਸ਼ਟੀ ਦਾ ਰਾਜਾ, ਉਹ ਬਾਦਸ਼ਾਹ ਹੈ। ਕਿਉਂ? ਕਿਉਂਕਿ ਉਹਦੇ ਕੋਲ ਆ ਤਾਣਾ ਹੈ। ਕਹਿਣ ਲੱਗੇ ਕਹੋ ਨਾਨਕ ਇਹ ਵਿਦ ਕੀ ਸੰਪੈ, ਗੁਰਮੁਖ ਪਾਵੈ, ਗੁਰਮੁਖ ਪਾਵੈ, ਪਾਸੇ ਉਹ ਹੈ ਜਿਸ ਧਨ ਕਾਰਨ
ਫਿਰ ਉਦਾਸੀ ਦਿਨ ਰਾਤ ਧਾਰੇ ਨੇ ਸੰਸਾਰ ਦੇ ਲੋਕ ਜਿੰਨੀ ਦੌੜ ਹੈ ਨਾ ਦੇਸ਼ਾਂ ਵਿਦੇਸ਼ਾਂ ਦੀ ਸਾਰੀ ਆਖਰ ਕਿਸੇ ਧਨ ਪਿੱਛੇ ਹੀ ਹੈ ਪਰ ਇੱਕ ਪਾਸੇ ਉਹ ਧਨ ਹੈ ਜਿੰਨਾ ਵਿਸਰਾਮ ਦਿੰਦਾ ਹੈ ਉਹ ਹੈ ਹੁਕਮ ਵਿੱਚ ਰਹਿਣਾ ਜਿੱਥੇ ਮੈਨੂੰ ਰੱਖੇਗਾ ਉੱਥੇ ਰਵਾਂਗਾ ਜਦੋਂ ਇਹ ਅਵਸਥਾ ਆ ਜਾਏਗੀ ਜਦੋਂ ਇਹ ਮਨ ਬਣ ਜਾਏਗਾ ਕਿ ਜੋ ਜਿਵ ਤੁਮ ਰੱਖੋ ਤਵੀ ਰਹਿਣਾ ਜੋ ਤੁਮ ਕਹੋ ਸੋਈ ਮੋ ਕਰਨਾ ਜਾਂ ਪੇਖੋ ਤਾਂ ਤੁਮ ਬਸਣਾ ਨਿਰਭਉ ਨਾਮ ਜਪੋ ਤੇਰ ਜੇ ਰਾਜ ਦੇਹ ਤਾਂ ਕਵਨ ਵਡਾਈ ਜੇ ਭੀਖ ਮੰਗਾਵੇਂ ਤਾਂ ਕਿਆ ਘਟ ਫਿਰ ਦੌੜ ਖਤਮ ਹੋ ਜਾਏਗੀ ਹੋਰ ਕੋਈ ਗੱਲ ਨਹੀਂ ਗੁਰੂ ਨੇ ਆਪਣੀ ਰਸਨਾ ਤੋਂ ਇਹ ਗੱਲ ਸਮਝਾਈ ਹੈ ਕਿ ਉੱਦਮ ਕਰਿੰਦੇ ਆ ਜੀ ਉਹ ਤੂੰ ਕਮਾਉਂਦੇ ਆ ਸੁੱਖ ਇਹ ਨਹੀਂ ਵੀ ਕਮਾਈ ਨਹੀਂ ਕਰਨੀ ਪਰ ਹੁਕਮ ਵਿੱਚ ਰਹਿਣ ਦਾ ਸੁਭਾਅ ਬਣਾਉਣਾ ਕਈ ਲੋਕ ਉਹ ਵੀ ਤਾਂ ਹਨ ਜਿਹੜੇ ਬੈਠੇ ਖਾਂਦੇ ਨੇ ਕਈ ਲੋਕ ਉਹ ਵੀ ਨੇ ਜਿਹੜੇ ਦਿਨ ਰਾਤ ਘਾਲੇ ਥੱਕ ਪਾਏ ਕਈ ਕੋਟ ਬੈਠਤੀ ਖਾਏ ਕਈ ਕੋਟ ਘਾਲੇ ਥੱਕ ਪਾਏ ਪਰ ਉਹ ਜਿਹੜਾ ਫਰਕ ਹੈ ਨਾ ਦੋਹਾਂ ਦਾ ਉਹ ਇਸ ਗੱਲ 'ਤੇ ਨਿਕਲਦਾ ਹੈ ਜੇ ਰਾਜ ਦੇ ਤਾਂ ਗਵਕਮਨ ਬਣਾਈ ਜੇ ਭੀਖ ਮੰਗਾਵੇਂ ਤਾਂ ਕਿਆ ਘਟ ਜਾਏ ਹੁਕਮ ਵਿੱਚ ਰਹਿਣ ਦੀ ਆਦਤ ਬਣਾ ਜੇ ਤੂੰ ਮੈਨੂੰ ਸਭ ਕੁਝ ਦੇਵੇਂ ਤੇਰੀ ਮਰਜ਼ੀ ਹੈ ਤੇਰੀਆਂ ਰਹਿਮਤਾਂ ਨੇ ਮੈਂ ਇੱਕ ਵਾਰ ਅਰਜ਼ ਕੀਤੀ ਸੀ ਸਿੱਖ ਦਾ ਜੀਵਨ ਜਿਹੜਾ ਹੈ ਦਰਿਆ ਦੇ ਦੋ ਕੰਢਿਆਂ ਵਿੱਚ ਵਗਦਾ ਹੈ ਜੇ ਇੱਕ ਕੰਢਾ ਵੀ ਟੁੱਟ ਜਾਏ ਤਾਂ ਹੜ੍ਹ ਬਣ ਜਾਂਦਾ ਹੈ ਅਤੇ ਹੜ੍ਹ ਜਿਹੜਾ ਦਰਿਆ ਦਾ ਉਹ ਆਪਣਾ ਵੀ ਨੁਕਸਾਨ ਕਰ ਪੈਂਦਾ ਸੁੱਕ ਜਾਂਦਾ ਪਾਣੀ ਥਲਾਂ ਵਿੱਚ ਜਾ ਕੇ ਅਤੇ ਨੇੜੇ ਤੇੜ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਵੀ ਉਜਾੜ ਦਿੰਦਾ ਅਤੇ ਦੋ ਦਰਿਆ ਦੇ ਕੰਢੇ ਕਿਹੜੇ ਨੇ ਜਿਹੜੇ ਨਹੀਂ ਟੁੱਟਣ ਦੇਣੇ ਦੋ ਕੰਢੇ ਨੇ ਦੋ ਕਿਨਾਰੇ ਅਤੇ ਮੈਂ ਇੱਕ ਵਾਰ ਕੀਤੀ ਸੀ ਉਹ ਹੈ ਰਹਿਮਤ ਅਤੇ ਰਜ਼ਾ ਦੋ ਕੰਢੇ ਜੇ ਕੁਛ ਮਿਲ ਜਾਏ ਜੇ ਮੈਂ ਅਮੀਰ ਹੋ ਜਾਵਾਂ ਜੇ ਮੇਰੇ ਕੋਲ ਬਹੁਤ ਪਦਾਰਥ ਹੋਵੇ ਕਿਸੇ ਚੀਜ਼ ਦੀ ਘਾਟ ਨਾ ਹੋਵੇ ਤਾਂ ਵੀ ਮਨ ਵਿੱਚ ਇਹ ਆਵੇ ਜੀ ਤੇਰੀ ਰਹਿਮਤ ਤੇਰਾ ਦਿੱਤਾ ਤੂੰ ਦਿੰਦਾ ਤਾਂ ਖਾਣਾ ਅਤੇ ਜੇ ਸਭ ਕੁਝ ਚਲਾ ਵੀ ਜਾਏ ਤਾਂ ਫਿਰ ਵੀ ਆਖੇ ਜੀ ਤੇਰੀ ਰਜ਼ਾ ਤੇਰੀ ਮਰਜ਼ੀ ਤੇਰੀ ਮਰਜ਼ੀ ਦੇ ਸਾਹਮਣੇ ਮੈਂ ਸਿਰ ਝੁਕਾਉਣਾ ਤਾਂ ਇਹ ਦੋ ਕਿਨਾਰੇ ਨੇ ਸਿੱਖ ਦੇ ਜੀਵਨ ਦੇ ਰਹਿਮਤ ਅਤੇ ਰਜ਼ਾ ਬਸ ਇਸੇ ਦਾ ਦੂਜਾ ਨਾਮ ਹੁਕਮ ਹੈ ਅਤੇ ਇਸੇ ਦਾ ਨਾਂ ਤੀਜਾ ਨਾਮ ਹੈ ਇੱਕੋ ਨਾਮ ਹੁਕਮ ਹੈ ਇਹਨਾਂ ਸ਼ਬਦਾਂ ਨਾਲ ਖਿਮਾਂ ਦਾ ਜਾ ਚੁੱਕਾਂ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ